लोग जाने ही गीत है, लोग जाने ही गीत है। ये तो ब्रह्म विचार, ये तो ब्रह्म विचार, लोग जाने ही गीत है, लोग जाने ही गीत है, लोग जाने ही गीत है। कोई बकरा रिन खाया, सबको आख पाए, सबको आख पाए, तग कपाहो कत्ती है बमण वटे आए। ये धागा जिहड़ा सूत्र पाउणा है जनेऊ कने कपाह दा, उहनूं वट के ब्राह्मण पा दिंदा गल च। ते नाल की हुंदा कि कोई बकरा रिन खाया सबको आख पाए, ते उहदे जशन विच बकरा वड्या जांदा, वेड़े विच बकरा वड्या जांदा, उह बकरा सब नूं फिर खवाया जांदा। उत्थे बैठे सब नूं कहिंदा तुसीं वी पाओ लिया, तुहाडे वी पा दिंदा, तुहाडा वी पुराणा हो गया, तुहाडा वी पुराणा हो गया, ते सब नूं पैसे लै लै के उह फिर जनेऊ पाई जांदा है। हांजी, ਹੋਏ ਪੁਰਾਣਾ ਸੁੱਟੀਐ, ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ, ਭੀ ਫਿਰ ਪਾਈਐ ਹੋਰ, ਨਾਨਕ ਤਗ ਨਾ ਟੁੱਟਈ, ਨਾਨਕ ਤਗ ਨਾ ਟੁੱਟਈ, ਜੇ ਤਗ ਹੋਵੇ ਜੋਰ, ਜੇ ਤਗ ਹੋਵੇ ਜੋਰ। होए पुराना सुटिया भी फिर पाइए होर, नानक तग न टुटई जे तग होवै जोर। मारे कहिंदे भाई ये जो पुराना हो जाता फिर सुट दिंदे आ, फिर नवा पाउने आ। जे तेरे इस तागे विच इस जनेऊ विच ताकत होंदी फिर टुटदा ही ना। वो किहड़ा जनेऊ जिहड़ा नहीं टुटदा वो परदासा। इहने पहली गल स्पष्ट इत्थों कीती है कि दया कपाह संतोख सूत जत गंढी सत वट, ये नहीं टुटेगा, ये जोर वाला है। ये करके तेरा पाया हुआ जनेऊ जिहड़ा है, महाराज कहिंदे भाई ये तो कर्मकांड है, होर कुछ भी नहीं, विखावा ही बारला, ये तो दुबारा फिर पाउणा पएगा, ये तो फिर टुट जाएगा। हाँ जी, महला पहला, महला पहला, नाए मन्या पत उपजै, नाए मन्या पत उपजै, सालाही सच सूत, सालाही सच सूत, दरगे अंदर पाइए, दरगे अंदर पाइए, तग ना टूट सपूत, महला पहला। क्योंकि उपरली लाइन महाराज लिख के आए ने, नानक तग न टुटे जे तग होवे जोर। वो किहड़ा तग है जिहड़ा कि टुटेगा नहीं, महाराज ने नाल ही डेफिनेशन सानू दित्ती, वो तो उत्तर भी नाल ही दिता है महाराज ने। महला पहला, ना ही मन्ने पत उपजै साला ही सच सूत। नाम नूं मन्नण नाल, मन्ने दीआं चार पौड़ियां जपजी साहिब विच रोज़ पढ़दे हां, मन्ने की गत कही ना जाए, जे को कह पिछे पछताए, कागद कलम ना लिखन हार, मन्ने काबै करन विचार, ऐसा नाम निरंजन होए जे को मन जाणै मन कोय। महाराज कहिंदे मन्नण नाल की होएगा, पत उपजै, उस मालक दे दर ते तेरी पत उपजदी है। साला ही सच सूत, ओदी सिफत सलाह करदे आ, तैनूं सच दा सूत्र मिल जाएगा, जिहदा तू कपड़ा बना लेंगा, जिहदा तू तागा पा लेंगा, जिहदे नाल तेरी इज्जत बनी रहेगी, जिस नूं बख्शे सिफत सलाह नानक पातशाह ही पातशाह। साला ही सच सूत, दरगह अंदर पाइए तग ना टुट सपूत। ये तग है, ये तग है जिहड़ा दरगाह विच पाया जाता उस मालक के दर से। कहिंदे मारे कहिंदे ना ही टुटदा है, नाले ये अखीर तक पवित्र रहेगा। पूत का मतलब पवित्र, कहिंदे तग ना टुटस, ये टुटेगा नहीं तगा। कहिंदे पूत
ਇਹ ਪਵਿੱਤਰ ਤਗ ਹੈ, ਐਸਾ ਤਗ ਹੈ ਜਿਹੜੇ ਉਸ ਪਰਮਾਤਮਾ ਦੇ ਨਾਮ ਨੂੰ ਮੰਨਦੇ ਨੇ ਅਤੇ ਉਹਦੀ ਸਿਫਤ ਸਲਾਹ ਨਾਲ ਜੁੜੇ ਹੋਏ ਨੇ, ਉਹਨਾਂ ਨੇ ਪਾਇਆ ਹੈ ਤਗ ਹੈ। ਹਾਂਜੀ, ਮਹੱਲਾ ਪਹਿਲਾ। ਮਹੱਲਾ ਪਹਿਲਾ। ਤਗ ਨਾ ਇੰਦਰੀ ਤਗ ਨਾ ਨਾਰੀ। ਤਗ ਨਾ ਇੰਦਰੀ ਤਗ ਨਾ ਨਾਰੀ। ਭਲਕੇ ਥੁੱਕ ਪਵੈ ਨਿਤ ਦਾੜੀ। ਭਲਕੇ ਥੁੱਕ ਪਵੈ ਨਿਤ ਦਾੜੀ। ਮਹੱਲਾ ਪਹਿਲਾ। ਹੁਣ ਮਹਾਰਾਜ ਸਰੀਰ ਨਾਲ ਸੰਬੰਧਿਤ ਜਿਹੜੇ ਕਰਮਕਾਂਡ ਨੇ ਉਹਨਾਂ ਦੀ ਗੱਲ ਕਰਦੇ ਨੇ। ਤਗ ਨਾ ਇੰਦਰੀ ਤਗ ਨਾ ਨਾਰੀ, ਭਲਕੇ ਥੁੱਕ ਪਵੈ ਨਿਤ ਦਾੜੀ। ਕਿਉਂਕਿ ਅਸੀਂ ਸਰੀਰਾਂ ਨਾਲ ਹੀ ਜੁੜੇ ਹੋਏ ਹਾਂ, ਅਸੀਂ ਸਰੀਰਕ ਤਲ 'ਤੇ ਹੀ ਜਿਉਂ ਰਹੇ ਹਾਂ, ਇਸਤਰੀ ਅਤੇ ਪੁਰਖ ਦੇ ਵਿੱਚ ਹੀ ਬਸ। ਮਹਾਰਾਜ ਕਹਿੰਦੇ ਜਿਹੜੇ ਇਸਤਰੀ ਪੁਰਖ ਨਾਲ ਜੁੜੇ ਹੋਏ ਨੇ ਉਹਨਾਂ ਦੀਆਂ ਇੰਦਰੀਆਂ ਨੂੰ ਕਾਬੂ ਕਿਵੇਂ ਕਰ ਲਏਗਾ? ਇਸ ਕਰਕੇ ਉਹ ਆਪਣੇ ਵਿਸ਼ਿਆਂ ਵਿੱਚ ਪਏ ਹੋਣ ਕਰਕੇ ਨਿੱਤ ਪਵੈ ਥੁੱਕ ਦਾੜੀ ਤੋਂ ਭਾਵ ਹੈ ਨਿੱਤ ਬੇਇੱਜ਼ਤ ਹੁੰਦੇ ਨੇ। ਦਾੜੀ 'ਤੇ ਥੁੱਕ ਪੈਣ ਦਾ ਮਤਲਬ ਹੁੰਦਾ, ਮੁਹਾਵਰਾ ਵਰਤਿਆ ਮਹਾਰਾਜ ਨੇ ਇੱਥੇ, ਕਿ ਉਹ ਆਪਣੀ ਬੇਇੱਜ਼ਤੀ ਦਾ ਸਹਿੰਦੇ ਨੇ। ਸੰਸਾਰ ਵਿੱਚ ਰੋਜ਼ ਵੇਖਦੇ ਹਾਂ ਆਪਾਂ, ਕਿੰਨੇ ਹੀ ਕਿੰਨੇ ਅਖਬਾਰਾਂ ਵਿੱਚ ਖਬਰਾਂ ਆਉਂਦੀਆਂ ਨੇ, ਕਿੰਨੇ ਹੀ ਕਿੰਨੇ ਟੀ ਵੀ ਉੱਤੇ ਆਉਂਦੀਆਂ ਨੇ, ਉਹ ਕਾਹਦੇ ਕਰਕੇ? ਸਿਰਫ ਇਸਤਰੀ ਪੁਰਖ ਦੇ ਸੰਬੰਧਾਂ ਤੱਕ ਸੀਮਿਤ। ਮਹਾਰਾਜ ਕਹਿੰਦੇ ਇਹ ਤੇਰਾ ਧਾਗਾ ਜਿਹੜਾ ਹੈ ਉਹਨਾਂ ਨੂੰ ਰੋਕ ਤਾਂ ਸਕਦਾ ਨਹੀਂ ਉਸ ਚੀਜ਼ਾਂ ਨੂੰ ਵਿਕਰਮ ਕਰਨ ਤੋਂ, ਇਸ ਕਰਕੇ ਇਹਨਾਂ ਨਾਲ ਇਹਦਾ ਕੋਈ ਸੰਬੰਧ ਨਹੀਂ। ਭਲਕੇ ਹਰ ਰੋਜ਼, ਭਲਕੇ ਥੁੱਕ ਪਵੈ ਨਿਤ ਦਾੜੀ, ਭਾਵ ਹਰ ਰੋਜ਼ ਉਹ ਬੇਇੱਜ਼ਤ ਹੁੰਦੇ ਨੇ। ਤਗ ਨਾ ਪੈਰੀ ਤਗ ਨਾ ਹੱਥੀ। ਤਗ ਨਾ ਪੈਰੀ ਤਗ ਨਾ ਹੱਥੀ। ਤਗ ਨਾ ਜੇਬਾ ਤਗ ਨਾ ਅੱਖੀ। ਤਗ ਨਾ ਪੈਰੀ ਤਗ ਨਾ ਹੱਥੀ। ਕਹਿੰਦੇ ਇਹ ਧਾਗਾ ਜਿਹੜਾ ਰੋਕ ਜਿਹੜੀ ਨਾ ਤੇ ਪੈਰਾਂ ਤੇ ਲਾ ਸਕਿਆ, ਭੈੜੇ ਪਾਸੇ ਨੂੰ ਜਾਣ ਨੂੰ ਰੋਕ ਸਕਿਆ, ਨਾ ਹੀ ਹੱਥਾਂ ਨਾਲ ਵਿਕਰਮ ਕਰਨ ਤੋਂ, ਚੋਰੀ ਕਰਨ ਤੋਂ, ਰਿਸ਼ਵਤਾਂ ਲੈਣ ਤੋਂ, ਭੈੜੇ ਕਰਮ ਕਰਨ ਤੋਂ ਨਾ ਰੋਕ ਸਕਿਆ ਹੱਥਾਂ ਨੂੰ ਵੀ। ਤਗ ਨਾ ਜੇਬਾ ਤਗ ਨਾ ਅੱਖੇ। ਇਹ ਜੇਬਾਂ ਨੂੰ ਕੂੜ ਬੋਲਣ ਤੋਂ ਨਹੀਂ ਰੋਕ ਸਕਿਆ, ਇਹਨਾਂ ਅੱਖਾਂ ਨੂੰ ਭੈੜਾ ਵੇਖਣ ਤੋਂ ਨਹੀਂ ਰੋਕ ਸਕਿਆ। ਹਾਂਜੀ, ਵੇ ਤੱਗਾ ਆਪੇ ਬੱਤੈ। ਵੇ ਤੱਗਾ ਆਪੇ ਬੱਤੈ। ਵੱਟ ਧਾਗੇ ਅਵਰਾ ਕੱਤੈ। ਵੱਟ ਧਾਗੇ ਅਵਰਾ ਕੱਤੈ। ਮਹਾਰਾਜ ਕਹਿੰਦੇ ਪੰਡਿਤ ਜੀ, ਤੁਸੀਂ ਤੇ ਆਪ ਹੀ ਬੇਤੱਗੇ ਹੋਏ ਤੋਂ ਫਿਰਦੇ ਹੋ, ਤੁਹਾਡਾ ਆਪਣੇ ਆਪ 'ਤੇ ਕਿਹੜਾ ਕੰਟਰੋਲ ਹੈ? ਤੁਸੀਂ ਤੇ ਆਪ ਹੀ ਬੇਤੱਗੇ ਹੋ। ਵੇ ਤੱਗਾ ਬੱਤੈ ਤੋਂ ਭਾਵ ਫਿਰਦਾ, ਲਹਿੰਦੀ ਫੋਟੋ ਹਾਰਦੀ ਬੋਲੀ ਉੱਧਰਲੀ ਪਾਕਿਸਤਾਨ ਦੀ। ਕਹਿੰਦੇ ਤੁਸੀਂ ਤੇ ਆਪ ਹੀ ਤਾਂ ਅੱਗੇ ਤੋਂ ਤੁਰੇ ਫਿਰਦੇ ਬਿਨਾਂ, ਭਾਵ ਨਾ ਅੱਖਾਂ 'ਤੇ ਕੰਟਰੋਲ, ਨਾ ਜ਼ਬਾਨ 'ਤੇ ਕੰਟਰੋਲ, ਨਾ ਪੈਰਾਂ 'ਤੇ, ਨਾ ਹੱਥਾਂ 'ਤੇ, ਨਾ ਇੰਦਰੀ 'ਤੇ। ਵੱਟ ਧਾਗੇ ਅਵਰਾ ਘੱਤੈ। ਕਹਿੰਦੇ ਦੂਜਿਆਂ ਨੂੰ ਧਾਗੇ ਵੱਟ ਵੱਟ ਕੇ ਪਿਆ ਦਿੰਦਾ, ਪਹਿਲਾਂ ਆਪ 'ਤੇ ਕੰਟਰੋਲ ਕੀਤਾ ਨਹੀਂ ਆਪਣੇ ਆਪ 'ਤੇ, ਆਪਣੇ ਸਰੀਰ 'ਤੇ, ਆਪਣੀ ਜ਼ਬਾਨ 'ਤੇ, ਆਪਣੀਆਂ ਅੱਖਾਂ 'ਤੇ, ਹੱਥਾਂ 'ਤੇ, ਪੈਰਾਂ 'ਤੇ, ਤੇਰਾ ਆਪਣਾ 'ਤੇ ਕੋਈ ਕੰਟਰੋਲ ਹੈ ਨਹੀਂ। ਪਰ ਮਾਰੇ ਕਹਿੰਦੇ ਦੂਜਿਆਂ ਨੂੰ ਦੇ ਰਹੇ ਹਾਂ, ਅਵਰ ਵਿਦੇਸ਼ਾ ਆਪ ਨਾ ਕਰੈ, ਆਪ ਤਜਾਵਤ ਜਨਮੈ ਮਰੈ। ਕਹਿੰਦੇ ਉਹ ਅਵਸਥਾ ਤੇਰੀ ਤੇ ਆਪਣੀ ਬਣੀ ਹੋਈ ਹੈ। ਹਾਂਜੀ, ਲੈ ਪਹਾੜ ਕਰੇ ਵਿਆਹ। ਲੈ ਪਹਾੜ ਕਰੇ ਵਿਆਹ। ਕੱਢ ਕਾਗਲ ਦਸੇਰਾ। ਕੱਢ ਕਾਗਲ ਦਸੇਰਾ। ਵੇਖੋ ਇਹ ਹੁਣ ਤੱਕ ਦੂਜੀ ਵਾਰੀ ਆਇਆ, ਪਹਿਲਾਂ ਤੀਜੇ ਪਾਤਸ਼ਾਹ ਵੀ ਕਹਿ ਆਏ ਨੇ ਇਹ ਗੱਲ ਕਿ ਜੈਸੀ ਪੁੱਤਰੀ ਜਜਮਾਨ ਕੀ ਤੈਸੀ ਤੇਰੀ। ਪੰਡਿਤ ਜੀ, ਇੱਕ ਪਾਸੇ ਤੁਸੀਂ ਜਜਮਾਨ ਦੀ ਪੁੱਤਰੀ ਨੂੰ ਆਪਣੀ ਬੇਟੀ ਆਖਦੇ ਹੋ ਅਤੇ ਦੂਜੇ ਪਾਸੇ ਵਿਆਹ ਕਰਾਉਣ ਦੇ ਪੈਸੇ ਲੈਂਦੇ ਹੋ। ਇਹਦਾ ਮਤਲਬ ਤੁਸੀਂ ਆਪਣੀ ਬੇਟੀ ਦੇ ਪੈਸੇ ਲੈਂਦੇ ਪਏ ਹੋ। ਇੱਥੇ ਵੀ ਮਹਾਰਾਜ ਕਹਿੰਦੇ ਲੈ ਪਹਾੜ ਕਰੇ ਵਿਆਹ। ਕਹਿੰਦੇ ਵਿਆਹ ਕਰਦਾ ਪਹਾੜਾ ਲੈ ਕੇ, ਪੈਸੇ ਲੈ ਕੇ, ਜਿਹੜੇ ਤੂੰ ਫੇਰੇ ਕਰਾਉਂਦਾ ਉਹਦੇ ਪੈਸੇ ਪਿਆ ਲੈਂਦਾ ਵੇ। ਕੱਢ ਕਾਗਲ ਦੱਸੇ ਰਾਹ। ਅਤੇ ਰਾਹ ਦੱਸਦਾ ਲੋਕਾਂ ਨੂੰ, ਕਾਗਜ਼ ਕੱਢ ਕੇ, ਪੱਤਰੀ ਵਾਚ ਕੇ, ਪੱਤਰੀ ਵਾਚ ਕੇ ਦੱਸਦਾ ਕਿ ਮੈਂ ਦੱਸਦਾ ਤੁਹਾਨੂੰ ਰਾਹ, ਵਿਆਹ ਕਦੋਂ ਹੋਣਾ। ਵਿਆਹ ਆਮ ਆਪਾਂ ਸੰਸਾਰ 'ਚ ਵੇਖਦੇ ਹਾਂ, ਅਸੀਂ ਵਿਆਹ ਦਾ ਸਹਾ ਕਢਾਉਣ ਵਾਸਤੇ ਫਿਰ ਜਾਂਦੇ ਹਾਂ ਜੀ, ਵਿਆਹ ਕਦੋਂ ਕਰਨਾ, ਜਦੋਂ ਕਿ ਵਿਆਹ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਕਰਨਾ ਹੁੰਦਾ ਕਿ ਬੱਚਿਆਂ ਨੂੰ ਛੁੱਟੀਆਂ ਕਦੋਂ ਨੇ, ਜਾਂ ਮੌਸਮ ਕਿਹੜਾ ਠੀਕ ਹੈ, ਜਾਂ ਸਾਡੇ ਕੋਲ ਜਦੋਂ ਪੈਸੇ ਆ ਜਾਣਗੇ ਉਹ ਕਰਨਾ ਹੁੰਦਾ। ਪਰ ਨਹੀਂ,
असीं संसार च वेखदे आ कि कई वारी पंडतां दे आखे लग के असीं करजा चुक के पंगे लैने ते मुड़ के फिर सुसाइड हुंदे ने। ਇਹ ਸੰਸਾਰ 'ਚ ਵੇਖਦੇ ਪਏ ਹਾਂ ਸੰਸਾਰ 'ਚ ਕਹਿੰਦੇ ਇਸ ਕਰਕੇ ਤੂੰ ਲੋਕਾਂ ਨੂੰ ਪਿਆ ਰਾਹ ਦੱਸਦਾ ਰਾਹ ਨੂੰ ਆਪ ਨਹੀਂ ਪਤਾ ਪਰ ਲੋਕਾਂ ਨੂੰ ਰਾਹ ਦੱਸਣ ਨੂੰ ਪਿਆ ਕੱਢ ਕਾਗਲ ਦੱਸੇ ਰਾਹ। ਹਾਂਜੀ ਸੁਣ ਵੇਖੋ ਲੋਕਾਂ ਇਹ ਵਡਾਣ ਸੁਣ ਲੋਕਾਂ ਇਹ ਵਡਾਣ ਮਨ ਅੰਧਾ ਨਾਉ ਸੁਜਾਣ ਧਾਰਮਿਕ ਲੋਕਾਂ ਦੀਆਂ ਬਿਰਤੀਆਂ ਨੂੰ ਵੇਖ ਕੇ ਮੈਂ ਕਦੇ ਕਦੇ ਹੈਰਾਨ ਹੁੰਦਾ ਜਦੋਂ ਬਾਣੀ ਪੜ੍ਹਦਾ। ਅੱਜ ਵੀ ਉਹੀ ਹਾਲ ਹੈ, ਪੜ੍ਹੇ ਲਿਖੇ ਲੋਕ ਅਨਪੜ੍ਹ ਬਾਬਿਆਂ ਕੋਲੋਂ ਜਾ ਕੇ ਪੁੱਛਣਗੇ ਕਿ ਅਸੀਂ ਪੁੱਛਿਆ ਲੈ ਕੇ ਆਏ, ਹੱਦ ਹੋ ਗਈ ਸਾਡੀ, ਉਹ ਦੱਸੇਗਾ ਤੇਰੀ ਹੱਲ ਕੀ ਹੈ, ਜਿਹਨੂੰ ਕੋਈ ਖੁਦ ਨਹੀਂ ਪਤਾ, ਜਿਹੜਾ ਆਪ ਭੱਜਿਆ ਹੋਇਆ ਜ਼ਿੰਦਗੀ 'ਚ ਦੌੜਿਆ ਹੋਇਆ, ਉਹ ਤੈਨੂੰ ਦੱਸੇਗਾ ਕਿ ਤੇਰੇ ਘਰ ਦਾ ਹੱਲ ਕਿਵੇਂ ਹੋਏਗਾ। ਇੱਥੇ ਮਹਾਰਾਜ ਇਹੀ ਗੱਲ ਸਮਝਾਉਂਦੇ ਨੇ, ਸੁਣ ਵੇਖੋ ਲੋਕਾਂ ਇਹ ਵਡਾਣ, ਇਹ ਲੋਕਾਂ ਇਹ ਦੁਨੀਆਂ ਦੇ ਲੋਕੋ ਵੇਖੋ ਹੈਰਾਨੀ ਦੀ ਗੱਲ, ਮਨ ਅੰਧਾ ਨਾਉ ਸੁਜਾਣ, ਆਤਮਕ ਤੌਰ 'ਤੇ ਆਪ 'ਤੇ ਅੰਦਰੋਂ ਅੰਨਾ ਹੈ, ਉਹ ਉਹਨੂੰ ਆਪ 'ਤੇ ਕੁਝ ਵੀ ਨਹੀਂ ਗਿਆਨ ਹੈ, ਪਰ ਬਾਹਰੋਂ ਲੋਕਾਂ ਵਿੱਚ ਸੁਜਾਣ, ਸਿਆਣਾ ਅਖਵਾਉਂਦਾ, ਪੰਡਿਤ ਅਖਵਾਉਂਦਾ, ਵਿਦਵਾਨ ਅਖਵਾਉਂਦਾ, ਬਾਬਾ ਜੀ ਅਖਵਾਉਂਦਾ, ਕਿਉਂ? ਕਹਿੰਦੇ ਅਗਿਆਨਤਾ ਕਰਕੇ ਆਪ 'ਤੇ ਅੰਦਰੋਂ ਅੰਨਾ, ਆਪ 'ਤੇ ਉਹ ਕੰਮ ਕਰ ਰਹੇ ਆ ਜਿਹੜੇ ਬਾਣੀ ਰੋਕ ਰਹੀ ਹੈ। ਅੱਜ ਵੀ ਅਸੀਂ ਵੇਖਦੇ ਹਾਂ, ਅੱਜ ਵੀ ਇਹ ਕੁਛ ਹੋ ਰਿਹਾ, ਜਿਨ੍ਹਾਂ ਨੂੰ ਸਮਝ ਆ ਗਈ ਇਹ ਗੱਲ ਉਹ ਤਾਂ ਛੱਡ ਜਾਣਗੇ ਉਸੇ ਵੇਲੇ, ਅਤੇ ਨਹੀਂ ਫਿਰ ਲੱਗੇ ਰਹਿਣਗੇ। ਮੈਨੂੰ ਪਤਾ ਕਿ ਜਦੋਂ ਇਸ ਸੱਚ ਨੂੰ ਅਸੀਂ ਬੋਲਾਂਗੇ, ਇਹ ਅੱਜ ਤੋਂ 550 ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਸਪਸ਼ਟ ਤੌਰ 'ਤੇ ਗੱਲਾਂ ਕਹੀਆਂ, ਉਹ ਗੱਲ ਵੱਖਰੀ ਆ ਕਿ ਜਿਹੜੇ ਮਾਰਥੋਂ ਕਲੀਅਰ ਕੀਤੇ ਨੇ, ਅਤੇ ਬਹੁਤੇ ਲੋਕ ਮੈਨੂੰ ਵੀ ਗਾਲਾਂ ਕੱਢਣਗੇ, ਮੈਨੂੰ ਪਤਾ ਇਹ ਗੱਲ ਦਾ, ਪਰ ਸੱਚ ਇਹੀ ਹੈ। ਹਾਂਜੀ ਪੌੜੀ ਸਾਹਿਬ ਹੋਏ ਦਿਆਲ, ਸਾਹਿਬ ਹੋਏ ਦਿਆਲ, ਕਿਰਪਾ ਕਰੇ ਤਾਂ ਕਾਰ ਕਰਾਏ ਸੀ, ਕਿਰਪਾ ਕਰੇ ਤਾਂ ਸਾਈ ਕਾਰ ਕਰਾਏ ਸੀ, ਸਾਹਿਬ ਹੋਏ ਦਿਆਲ, ਸਾਹਿਬ ਹੋਏ ਦਿਆਲ, ਕਿਰਪਾ ਕਰੇ ਤਾਂ ਸਾਈ ਕਾਰ ਕਰਾਏ ਸੀ। ਸੋ ਸੇਵਕ ਸੇਵਾ ਕਰੇ, ਜਿਸ ਨੂੰ ਹੁਕਮ ਮਨਾਏ ਸੀ, ਪੌੜੀ ਸਾਹਿਬ ਹੋਏ ਦਿਆਲ, ਕਿਰਪਾ ਕਰੇ ਤਾਂ ਸਾਈ ਕਾਰ ਕਰਾਏ ਸੀ। ਗੁਰੂ ਨਾਨਕ ਪਾਤਸ਼ਾਹ ਇਸ ਗੱਲ ਦਾ ਫਿਰ ਫੈਸਲਾ ਕਰਦੇ ਨੇ ਕਿ ਜਦੋਂ ਉਹ ਸਾਹਿਬ ਦਇਆ ਦੇ ਘਰ ਵਿੱਚ ਆਉਂਦਾ, ਉਹ ਮਾਲਕ ਵਾਹਿਗੁਰੂ ਅਕਾਲ ਪੁਰਖ ਕਹਿੰਦੇ ਸਾਹਿਬ ਹੋਏ ਦਿਆਲ, ਕਿਰਪਾ ਕਰੇ, ਉਹ ਕਿਰਪਾ ਕਰਦਾ, ਬਖਸ਼ਿਸ਼ ਕਰਦਾ, ਤਾਂ ਸਾਈ ਕਾਰ ਕਰਾਏ ਸੀ, ਤਾਂ ਫਿਰ ਉਹੀ ਕਾਰ ਕਰਾਉਂਦਾ ਆਪ। ਸੋ ਸੇਵਕ ਸੇਵਾ ਕਰੇ, ਜਿਸ ਨੂੰ ਹੁਕਮ ਮਨਾਏ ਸੀ, ਉਹਦੀ ਸੇਵਾ ਸੇਵਕ ਬਣ ਕੇ ਉਹੀ ਕਰਦਾ ਜਿਹਦੇ ਕੋਲੋਂ ਉਹ ਆਪ ਕਿਰਪਾ ਕਰਕੇ ਬਖਸ਼ਿਸ਼ ਕਰਕੇ ਉਹ ਹੁਕਮ ਫਿਰ ਮਨਾ ਲੈਂਦਾ, ਕਿਉਂਕਿ ਉਹ ਸੇਵਕ ਦੀ ਮੈਂ ਅੰਦਰੋਂ ਚਲੀ ਜਾਂਦੀ। ਜਿਹੜੇ ਗੁਰਮੁਖ ਨੇ ਨਾ, ਉਹ ਕਦੇ ਨਹੀਂ ਕਹਿੰਦੇ ਕਿ ਮੈਂ ਪਾਠ ਕਰਦਾ, ਉਹ ਕਹਿਣਗੇ ਜੀ ਉਹਦੀ ਕਿਰਪਾ ਹੋਈ, ਉਹਨੇ ਕਰਵਾ ਲਿਆ। ਉਹ ਕਦੇ ਨਹੀਂ ਦੱਸਣਗੇ ਕਿ ਮੈਂ ਨਾਮ ਜਪਦਾ, ਉਹਨੂੰ ਪਤਾ ਕਿ ਜਪਾਉਣ ਵਾਲਾ ਤਾਂ ਉਹ ਹੈ, ਅਸੀਂ ਜਪਣ ਜੋਗੇ ਹੁੰਦੇ ਫਿਰ ਤਾਂ ਜਪ ਲੈਂਦੇ, ਫਿਰ ਤਾਂ ਬੜਾ ਵਧੀਆ ਕੰਮ ਸੀ ਨਾ, ਫਿਰ ਤਾਂ ਸਕਾਲਾ ਕੰਮ ਸੀ, ਫਿਰ ਤਾਂ ਅਸੀਂ ਜਪ ਲੈਂਦੇ, ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ, ਉਹਦੀ ਦਇਆ ਤੋਂ ਬਿਨਾਂ, ਉਹਦੀ ਬਖਸ਼ਿਸ਼ ਤੋਂ ਬਿਨਾਂ ਨਾਮ ਨਹੀਂ ਜਪਿਆ ਜਾਂਦਾ, ਉਹਦੀ ਦਇਆ ਤੋਂ ਬਿਨਾਂ ਇਹ ਗੱਲਾਂ ਸਮਝ ਨਹੀਂ ਆਉਂਦੀਆਂ। ਨਹੀਂ ਤਾਂ ਅਸੀਂ ਆਪੋ ਆਪਣੇ ਕਰਮ ਅਨੁਸਾਰ ਆਪਣੀ ਗੱਡੀ ਰੁੜੀ ਜਾਂਦੇ ਹਾਂ। ਠੀਕ ਹੈ, ਕਹਿੰਦੇ ਹੁਕਮ ਉਹੀ ਮਨਾਉਂਦਾ, ਉਹ ਆਪ ਕਿਰਪਾ ਕਰਕੇ ਬਖਸ਼ਿਸ਼ ਕਰਕੇ। ਹਾਂਜੀ ਹੁਕਮ ਮੰਨਿਆ ਹੋਵੇ ਪਰਵਾਣ, ਹੁਕਮ ਮੰਨਿਆ ਹੋਵੇ ਪਰਵਾਣ, ਪਾਖਾ
ਖਸਮੈ ਕਾ ਫਲ ਪਾਏ ਸੀ ਤਾਂ ਖਸਮੈ ਕਾ ਮਹਿਲ ਪਾਏ ਸੀ ਤਾਂ ਖਸਮੈ ਕਾ ਮਹਿਲ ਪਾਏ ਸੀ ਤਾਂ ਖਸਮੈ ਕਾ ਮਹਿਲ ਪਾਏ ਸੀ ਖਸਮੈ ਭਾਵੈ ਸੋ ਕਰੈ ਖਸਮੈ ਭਾਵੈ ਸੋ ਕਰੇ ਮਨੁ ਚਿੰਦਿਆ ਸੋ ਫਲ ਪਾਏ ਸੀ ਮਨੁ ਚਿੰਦਿਆ ਸੋ ਫਲ ਪਾਏ ਸੀ ਤਾਂ ਦਰਗਹਿ ਪੈਦਾ ਜਾਏ ਸੀ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ ਵੇਖੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਕਿਤੇ ਹੰਕਾਰ ਤੇ ਹਉਮੈ ਪ੍ਰਗਟ ਨਾ ਹੋ ਜਾਏ ਉਹ ਕਰਾਉਂਦਾ ਆਪ ਹੈ ਕਿਰਪਾ ਕਰਦਾ ਹੈ ਬਖਸ਼ਿਸ਼ ਕਰਦਾ ਹੈ ਹੁਕਮ ਮੰਨਿਆ ਮੰਨ ਲਿਆ ਹੁਕਮ ਉਹਦੇ ਹੁਕਮ ਵਿੱਚ ਰਜਾ 'ਚ ਰਹਿਣਾ ਸਿੱਖ ਲਿਆ ਚੰਗੀ ਗੱਲ ਹੈ ਉਹਦੇ ਨਾਲ ਕੀ ਹੁੰਦਾ ਕਿ ਚਾਰ ਬੰਦੇ ਫਿਰ ਕਈ ਵਾਰ ਵਡਿਆਈ ਕਰ ਜਾਂਦੇ ਨੇ ਅਤੇ ਹਉਮੈ ਦਾ ਕੁਟਾਰਾ ਫਿਰ ਸ਼ੁਰੂ ਹੋ ਜਾਂਦਾ ਹੈ ਅਤੇ ਉਹਦੇ ਦਰ 'ਤੇ ਪ੍ਰਵਾਨ ਨਹੀਂ ਹੁੰਦਾ ਇੱਥੇ ਮਾਰੇ ਕਹਿੰਦੇ ਹੁਕਮ ਮੰਨਿਆ ਹੋਵੇ ਪ੍ਰਵਾਨ ਉਹਦਾ ਹੁਕਮ ਮੰਨਿਆ ਜੇ ਮਾਲਕ ਦੇ ਦਾਦ ਉੱਤੇ ਪ੍ਰਵਾਨ ਹੋ ਜਾਏ ਕਬੂਲ ਹੋ ਜਾਏ ਤਾਂ ਖਸਮੈ ਕਾ ਮਹਿਲ ਪਾਏ ਸੀ ਉਦੋਂ ਉਹ ਖਸਮ ਦਾ ਮਹਿਲ ਟਿਕਾਣਾ ਨਿੱਜ ਘਰ ਚੌਥਾ ਪਦ ਦਸਮ ਦੁਆਰ ਉਹ ਪ੍ਰਾਪਤ ਕਰ ਲੈਂਦਾ ਹੈ ਉਦੋਂ ਉਹ ਇਨਸਾਨ ਉਦੋਂ ਉਹ ਸੇਵਕ ਉਦੋਂ ਉਹ ਗੁਰਮੁਖ ਉਦੋਂ ਉਹ ਪਿਆਰਾ ਉਸ ਮਾਲਕ ਦੇ ਦਰ 'ਤੇ ਕਬੂਲ ਹੋ ਜਾਂਦਾ ਹੈ ਖਸਮੈ ਭਾਵੈ ਸੋ ਕਰੇ ਮਨੋ ਚਿੰਦਿਆ ਸੋ ਫਲ ਪਾਏ ਸੀ ਕਿਉਂਕਿ ਅਗਰ ਖਸਮ ਨੂੰ ਭਾ ਗਿਆ ਉਹ ਖਸਮ ਜੋ ਕਰਦਾ ਉਹ ਮਾਲਕ ਜੋ ਕਰਦਾ ਉਹਦੀ ਰਜ਼ਾ ਵਿੱਚ ਰਹਿੰਦਾ ਜਪਜੀ ਸਾਹਿਬ ਦੀ ਪਹਿਲੀ ਪੌੜੀ ਹੈ ਨਾ ਜਿਹੜੀ ਉਹ ਸਾਨੂੰ ਵਾਰ ਵਾਰ ਇਸ ਗੱਲ 'ਤੇ ਲੈ ਆਉਂਦੀ ਮੁੜ ਕੇ ਫਿਰ ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਮਾਰੇ ਕਹਿੰਦੇ ਉਹਦੀ ਹੁਕਮ ਅਤੇ ਰਜ਼ਾ ਵਿੱਚ ਰਹਿਣਾ ਹੀ ਜਦੋਂ ਸਿੱਖ ਲਿਆ ਤਾਂ ਸਚਿਆਰ ਬਣਿਆ ਬੰਦਾ ਸਚਿਆਰ ਬਣ ਕੇ ਹੀ ਸੱਚ ਨੂੰ ਪਾਇਆ ਜਾ ਸਕਦਾ ਖਸਮੈ ਭਾਵੈ ਸੋ ਕਰੇ ਮਨੋ ਚਿੰਦਿਆ ਸੋ ਪਲ ਪਾਏ ਸੀ ਜੋ ਮਨ ਨੇ ਚਾਹਿਆ ਖੁਸ਼ੀ ਆਨੰਦ ਖੇੜਾ ਕਹਿੰਦੇ ਉਹ ਪ੍ਰਾਪਤ ਹੋਇਆ ਤਾਂ ਦਰਗਹਿ ਪੈਦਾ ਜਾਏ ਸੀ ਅਤੇ ਤਾਂ ਪਰ ਮਾਰੇ ਕਹਿੰਦੇ ਭਾਈ ਉਸ ਮਾਲਕ ਦਰ ਦੇ ਉੱਤੇ ਕਬੂਲ ਹੋਇਆ ਉਹਦੇ ਮਾਲਕ ਦਰ ਤੋਂ ਵਡਿਆਈਆਂ ਮਿਲੀਆਂ ਉਹਨੂੰ ਉਹਦੇ ਮਾਲਕ ਦੇ ਦਰ ਤੋਂ ਸਿਰੋਪਾਓ ਪ੍ਰਾਪਤ ਹੋਇਆ ਉਹਦੇ ਮਾਲਕ ਦੇ ਦਰ ਤੋਂ ਉਹ ਕਬੂਲ ਹੋ ਗਿਆ ਜਦੋਂ ਉਹਦੀ ਕਿਰਪਾ ਨਾਲ ਉਹਦੇ ਦਰ 'ਤੇ ਪ੍ਰਵਾਨ ਹੋ ਕੇ ਉਸ ਮਾਲਕ ਦੇ ਦੱਸੇ ਮਾਰਗ ਦੇ ਅਨੁਸਾਰ ਉਹਦੇ ਹੁਕਮ ਅਤੇ ਰਜ਼ਾ ਵਿੱਚ ਰਹਿਣਾ ਸਿੱਖ ਲਿਆ ਇਸ ਮਨ ਨੇ ਉਦੋਂ ਹੀ ਉਸ ਮਾਲਕ ਦਰ 'ਤੇ ਕਬੂਲ ਹੋਇਆ ਬਾਹਰਲੇ ਕਰਮਕੰਡਾਂ ਨਾਲ ਲੋਕਾਚਾਰੀ ਨਾਲ ਧਰਮ ਦਾ ਕੋਈ ਸੰਬੰਧ ਨਹੀਂ ਸੋ ਸਮਾਂ ਜਿਹੜਾ ਉਹ ਸੰਪੂਰਨ ਹੁੰਦਾ ਹੋਈਆਂ ਭੁੱਲਾਂ ਦੀ ਖਿਮਾ ਮੰਗਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਰਾਮ ਹਮ ਬਾਰਕ ਹਰ ਪ੍ਰਭ ਕੇ ਹੈ ਇਹ ਆਣੇ ਹਮ ਬਾਰਕ ਹਰ ਪ੍ਰਭ ਕੇ ਹੈ ਇਹ ਆਣੇ